ਦੋਸਤੋ ਅੱਜ ਆਪਾਂ ਪਹੁੰਚੇ ਹੋਏ ਆ ਆਦੇਸ਼ ਐਗਰੋ ਇੰਡਸਟਰੀਜ਼ ਸੁਨਾਮ ਦੇ ਵਿੱਚ। ਤੇ ਦੋਸਤੋ ਸੁਨਾਮ ਦੇ ਵਿੱਚ ਤੁਸੀਂ ਭੋਡੇ ਦਾ ਨਾਮ ਬਹੁਤ ਸੁਣਿਆ ਹੋਊਗਾ, ਭੋਡੇ ਵਾਲਿਆਂ ਦਾ ਨਾਮ ਬਹੁਤ ਸੁਣਿਆ ਹੋਊਗਾ, ਕਿਉਂਕਿ ਭੋਡੇ ਜਿਹੜੀ ਇੰਡਸਟਰੀ ਆ ਉਹ 1999 ਤੋਂ ਲਗਭਗ 1975 ਤੋਂ ਲੈ ਕੇ ਮਤਲਬ 99 ਵਿੱਚ ਇਹਨੇ ਹਾਰਵੈਸਟ ਲੈ ਕੇ ਆਏ ਸੀ ਤੇ ਉਹ ਤੋਂ ਇਹ ਕੰਮ ਕਰਦੇ ਆ ਰਹੇ ਨੇ। ਤੇ ਇਹਨਾਂ ਦੀ ਖੂਬੀਆਂ ਦੋਸਤੋ, ਇਹਨਾਂ ਦੀ ਕੁਆਲਿਟੀ ਜੋ ਉਹ ਅੱਜ ਤੱਕ ਬਰਕਰਾਰ ਹੈ, ਲੈ ਕੇ ਆ ਰਹੇ ਨੇ। ਪਹਿਲਾਂ ਤਾਂ ਮੈਂ ਵੀਡੀਓ ਮੈਂ ਬਾਹਲਾ ਨਹੀਂ ਬੋਲਦਾ, ਪਰ ਮੋਟੀ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਜਿੱਦਾਂ ਕਿ ਆਪਾਂ ਇਹ ਸਭ ਕਟਰ ਹੈ, ਠੀਕ ਹੈ, ਇਹ ਪਿਆ ਤੇ ਮੈਡਮ ਥੋੜਾ ਇੱਧਰ ਦਿਖਾਇਓ, ਆ ਬਲੇਡ ਪਏ ਨੇ ਇਹਨਾਂ ਦੇ। ਤੁਸੀਂ ਇਹਦੀ ਕੁਆਲਿਟੀ ਦੇਖੋ, ਤਿਆਰ ਕਰਨ ਦੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਤਿਆਰ ਕੀਤੀ ਗਈ ਆ। ਮੈਂ ਬਾਹਲੀ ਤੁਹਾਨੂੰ ਮੋਟੀ ਗੱਲ ਕਰਨਾ ਚਾਹੁੰਦਾ ਪਹਿਲਾਂ ਵੀਡੀਓ ਸ਼ੁਰੂ ਦੇ ਵਿੱਚ, ਵੀ ਅੱਜ ਮੈਂ ਪਹੁੰਚਿਆ ਹੋਇਆ ਭੋਡੇ ਵਾਲੇ ਦੇ ਸ਼ੁਰੂ, ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਮੈਂ ਸ਼ੁਰੂ ਤੋਂ ਤੁਹਾਨੂੰ ਭੋਡੇ ਦਿਖਾਇਆ ਆਦੇਸ਼ ਐਗਰੋ ਇੰਡਸਟਰੀ ਦੇ ਵਿੱਚ। ਤੇ ਇਹਨਾਂ ਦੀ ਖੂਬੀਆਂ ਦੋਸਤੋ, ਇਹਨਾਂ ਦੀ ਕੁਆਲਿਟੀ, ਜਿੱਦਾਂ ਕਿ ਇੱਕ ਸਬ ਕਟਰ ਪਿਆ, ਇਹਦੇ ਵਿੱਚ ਟੈਕਨੀਕਲ ਗੱਲ ਦੱਸਣਾ ਚਾਹੁੰਦਾ ਜੀ। ਤੁਸੀਂ ਨੀਚੇ ਆਪਣੇ ਸਾਈਡ ਤੇ ਘਸਾਈ ਵਾਲੇ ਪਾਰਟ ਨੇ, ਆ ਤੁਸੀਂ ਦੇਖੋਗੇ ਡਬਲ ਪੱਤੀ ਲਾਈ ਗਈ ਹੈ। ਜਿਹੜੀ ਤੁਸੀਂ ਹੋਰ ਦੇਖਦੇ ਹੋ ਹੋਰ ਕੰਪਨੀ ਵਿੱਚ ਕੀ ਕਰਦੇ ਆ, ਇਹਨੂੰ ਮੋਟਾ ਲਾ ਦਿੰਦੇ ਆ, ਇਹਨੂੰ ਪਤਲਾ ਲਾ ਦਿੰਦੇ ਆ, ਜਾਂ ਫਿਰ ਇਹਨੂੰ ਇੱਕ ਸੀਟ ਲਾ ਦਿੰਦੇ ਆ। ਪਰ ਉਹ ਇਹਨਾਂ ਨੇ ਡਬਲ ਪੱਤੀ ਲਾਤੀ, ਵੀ ਜਿਹੜੀ ਜਿੱਥੇ ਵੱਧ ਘਸਾਈ ਹੋਊਗੀ ਉੱਥੇ ਅਸੀਂ ਡਬਲ ਪੱਤੀ ਲਾਤੀ। ਇੱਕ ਬੈਨੀਫਿਟ ਹੋਰ ਹੈ, ਜੇ ਪੱਤੀ ਘਸ ਜਾਂਦੀ ਹੈ, ਆਹ 2 ਵੋਲਟ ਖੋਲ ਕੇ ਪੱਤੀ ਚੇਂਜ ਹੋ ਜਾਂਦੀ ਹੈ ਦੋਸਤੋ। ਇਹ ਜਿਹੜੀ ਟੈਕਨੀਕਲ ਕਿਸੇ ਤੁਹਾਨੂੰ ਹੋਰ ਸਭ ਕਟਰ ਵਿੱਚ ਦੇਖਣ ਨੂੰ ਨਹੀਂ ਮਿਲੂਗੀ। ਤੇ ਬਾਕੀ ਜਿੰਨੀ ਬੋਡੀ ਤਿਆਰ ਹੋਈ ਆ, ਥੱਲੇ ਚੈਨਰ ਬੋਡੀ ਤਿਆਰ ਹੋਈ ਹੈ, ਦੇਖੋ ਅੱਛਾ ਸਾਈਡ ਤੇ ਚੈਨਰ ਲਾਏ ਗਏ ਨੇ, ਹੈਵੀ ਕੀਤਾ ਗਿਆ ਇਹਨੂੰ ਪੂਰਾ। ਬਾਕੀ MS ਸੀਟ ਦਾ ਪ੍ਰਯੋਗ ਕੀਤਾ ਗਿਆ ਇਹਦੇ ਵਿੱਚ। ਜਿਹੜੇ ਤੁਹਾਨੂੰ ਗੇਅਰ ਵੀ ਮਿਲਣੇ ਵਾਲਾ ਹੈ, ਉਹ ਵੀ ਤੁਹਾਨੂੰ GS ਧੂਰੀ ਦਾ ਗੇਅਰ ਲਾਇਆ ਹੋਇਆ ਚ ਪੂਰਾ ਵਧੀਆ। ਤੇ ਇਹਦੇ ਵਿੱਚ ਜਿੰਨੀਆਂ ਗਰਾਰੀਆਂ ਹੁੰਦੀਆਂ ਨੇ ਉਹ ਤੁਹਾਨੂੰ ਸਟੀਲ ਦੀਆਂ ਗਰਾਰੀਆਂ ਮਿਲਦੀਆਂ ਨੇ ਦੋਸਤੋ। ਤੇ ਬਾਕੀ ਬੋਡੀ ਹੈ ਉਹ ਤੁਹਾਨੂੰ ਪੂਰੀ ਵਧੀਆ ਹੈਵੀ ਮਿਲਣ ਵਾਲੀ ਹੈ। ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਅੱਜ ਮੈਂ ਪਹੁੰਚਿਆ ਭੋਡੇ ਵਾਲਿਆਂ ਦੇ। ਭੋਡੇ ਵਾਲੇ ਦੋਸਤੋ ਨਾਮ ਹੀ ਕਾਫੀ ਹੈ ਵੈਸੇ ਤਾਂ ਇਹਨਾਂ ਦਾ, ਕਿਉਂਕਿ ਇਹਨਾਂ ਦੀ ਜਿਹੜੀ ਕੁਆਲਿਟੀ ਹੈ ਨਾ ਉਹ ਸਭ ਤੋਂ ਵੱਖਰੀ ਆ। ਇਹਨਾਂ ਦੀ ਕੁਆਲਿਟੀ, ਜਿੱਦਾਂ ਕਿ ਤਿਆਰ ਕਰਨ ਦਾ ਤਰੀਕਾ ਬਹੁਤ ਸੋਹਣਾ। ਹਲੇ ਥੋੜਾ ਜਿਹਾ ਪਿੱਛੇ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਟੈਕਨੀਕ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਵੇਂ ਕਿ ਆਹ ਲੱਗੇ ਹੋਏ ਨੇ ਨਾ ਉਰੇ ਇਹਨਾਂ ਦੇ ਸਟicker ਲਾਉਣੇ ਪਏ ਨੇ, ਤੇ ਉਰੇ ਬਹੁਤ ਸੋਹਣਾ ਪਿੱਛੇ ਲਾਇਆ ਗਿਆ। ਰਾਤ ਨੂੰ ਜਾਂਦਾ ਪਤਾ ਲੱਗ ਜਾਂਦਾ ਰੈਡ ਲਾਈਟ ਦਾ। ਤੇ ਬਾਕੀ ਇਹਨੂੰ ਚੱਕ ਕੇ ਉਰਾ ਪਰਾ ਕਰਨਾ ਹੋਵੇ, ਪਿੱਛੇ ਹੈਂਡ ਦਿੱਤਾ ਗਿਆ ਦੇਖੋ, ਉਹਨੂੰ ਚੱਕ ਕੇ ਆਪਾਂ ਉਰਾ ਪਰਾ ਕਰ ਸਕਦੇ ਹਾਂ। ਬਹੁਤ ਸੋਹਣਾ, ਵੀ 2 ਬੰਦਿਆਂ ਨੇ ਘਮਾਉਣਾ ਹੋਵੇ, ਘਰੇ ਕਿਸੇ ਖੜਨਾ ਹੋਵੇ, ਆਰਾਮ ਨਾਲ ਖੜਾ ਸਕਦੇ ਆ। ਤੇ ਇੱਕ ਟੈਕਨੀਕਲ ਗੱਲ ਤੁਹਾਨੂੰ ਹੋਰ ਦੱਸਦਾ, ਆਹ ਪੱਤੀਆਂ ਨੇ ਲਿੰਕਾਂ ਨੇ, ਉਹਦੀ ਐਡਜਸਟੇਬਲ ਕਰਨੀ ਹੋਵੇ, ਤੁਸੀਂ ਪੱਤੀ ਹੋਰ ਲਾਉਣੀ ਹੋਵੇ ਉਹ ਲਾ ਸਕਦੇ ਹੋ। ਉਰੇ ਸਾਈਡ ਤੇ ਹੁੱਕ ਜੋੜਨੀ ਹੋਵੇ ਜੋੜ ਸਕਦੇ ਹੋ, ਹੈ ਨਾ। ਟਰੈਕਟਰ ਤੇ ਫਿੱਟ ਕਰਨਾ ਹੋਵੇ ਆਰਾਮ ਨਾਲ। ਬਾਕੀ ਜਿੱਦਾਂ ਤੁਹਾਨੂੰ ਕਿਹਾ ਸੀ ਚੈਨਰ ਬਾਡੀ ਆਲੇ ਦੁਆਲੇ, ਆਹ ਦੇਖੋ ਆਲੇ ਦੁਆਲੇ ਪੂਰਾ ਹੈਵੀ ਚੈਨਰ ਲਾਇਆ ਗਿਆ ਹੈ, ਉੱਤੇ ਪੂਰੀ ਹੈਵੀ ਐਂਗਲ ਲਾਈ ਗਈ ਹੈ, ਮੋਟੀ ਐਂਗਲ ਲਾਈ ਗਈ ਹੈ, ਮੋਟੀਆਂ ਪੱਤੀਆਂ ਲਾਈ ਗਈਆਂ ਨੇ ਸਾਰੀਆਂ, ਪੂਰਾ ਵਧੀਆ ਤਿਆਰ ਕੀਤਾ ਗਿਆ। ਤੇ ਇਹੀ ਨਹੀਂ, ਉਸ ਤੋਂ ਬਾਅਦ ਜਦੋਂ ਕਲਟੀਵੇਟਰ ਦੀ ਗੱਲ ਕਰੀਏ ਜਾਂ ਇਹਨਾਂ ਦੇ ਹੋਰ ਇੰਪਲੀਮੈਂਟ ਨੇ, ਉਹ ਵੀ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲਣਗੇ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਿਆਰ ਕਰਕੇ ਕੀਤੇ ਨੇ ਇੰਪਲੀਮੈਂਟ ਨੇ। ਤੇ ਮੈਂ ਤਾਂ ਜ਼ਿਆਦਾ ਫੋਕਸ ਇਸ 'ਤੇ ਕਰੂੰਗਾ, ਕਿਉਂਕਿ ਇਹਦੀ ਅੱਜ ਇਹਨਾਂ ਨੇ ਜਿਹੜਾ ਇੱਕ ਤਿਆਰ ਕੀਤਾ ਹੈ ਉਹ ਬਹੁਤ ਵਧੀਆ ਤਿਆਰ ਕੀਤਾ ਹੋਇਆ। ਕਿਸਾਨ ਬਾਈ ਤੁਸੀਂ ਲੈਣਾ ਚਾਹੁੰਦੇ ਹੋ। ਤੇ ਇੱਕ ਗੱਲ ਹੋਰ, ਇਹਦਾ ਪ੍ਰਾਈਸ ਦੀ ਗੱਲ ਕਿਸਾਨ ਵੀ ਕਹਿੰਦੇ ਨੇ ਵੀ ਪ੍ਰਾਈਸ ਹੋਣਾ ਚਾਹੀਦਾ ਸਹੀ। ਤੇ ਤੁਸੀਂ ਪ੍ਰਾਈਸ ਦੀ ਗੱਲ ਕਰੀਏ ਤਾਂ ਭੋਡੇ ਵਾਲੇ ਨਾ ਇੱਕ ਤਾਂ ਚੀਜ਼ ਵਧੀਆ ਦੇ ਕੇ ਰਾਜੀ ਨੇ, ਇੱਕ ਕਿਸਾਨ ਨੂੰ ਰੇਟ ਵਧੀਆ ਦੇ ਕੇ ਰਾਜੀ ਨੇ, ਵੀ ਕਿਸਾਨ ਦਾ ਰੇਟ ਸਹੀ ਰਹੇ, ਵੀ ਬਜਟ 'ਚ ਰਹੇ ਤੇ ਲੈ ਚੀਜ਼ ਬੰਦਾ, ਵੀ ਮਹਿੰਗਾ ਨਾ ਪਵੇ। ਇਹਨਾਂ ਦਾ ਰੇਟ ਵੀ ਦੋਸਤੋ ਬਹੁਤ ਘੱਟ ਹੈ। ਤੇ ਮੈਂ ਸਰ ਨੂੰ ਕਿਹਾ ਸੀ ਮੈਂ ਰੇਟ ਦੱਸਦਾ, ਕਿਉਂਕਿ ਇੰਨੇ ਘੱਟ ਰੇਟ ਹੈ, ਕਹਿੰਦੇ ਇੰਨਾ ਫੋਨ ਤੇ ਕਰਕੇ ਲੈ ਜਾਣਗੇ, ਕਿਉਂਕਿ ਸਾਡੇ ਦੋਸਤ ਮਿੱਤਰ ਨੇ ਕਿਸਾਨਾਂ ਦੇ ਆਪਸ ਵਿੱਚ ਹੁੰਦਾ, ਇਸ ਕਰਕੇ ਤੁਸੀਂ ਫੋਨ ਨੰਬਰ ਦਿੱਤਾ ਹੋਇਆ, ਤੁਸੀਂ ਗੱਲ ਕਰਕੇ ਲੈ ਕੇ ਜਾ ਸਕਦੇ ਹੋ। ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਨਾ ਭੋਡੇ ਵਾਲੇ ਇੰਪਲੀਮੈਂਟ ਲੈ ਸਕਦੇ ਹੋ। ਤੇ ਨੰਬਰ ਹੈ ਉਹ ਸਕਰੀਨ ਤੇ ਮਿਲ ਰਿਹਾ ਤੇ ਵੀਡੀਓ ਦੇ ਨੀਚੇ ਮਿਲ ਜੂਗਾ। ਤੁਸੀਂ ਇਹਨਾਂ ਗੱਲ ਕਰਕੇ ਕੋਈ ਵੀ ਇੰਪਲੀਮੈਂਟ ਲੈਣਾ ਚਾਹੁੰਦੇ ਹੋ, ਛੋਟੇ ਰੋਟਾਵੇਟਰ ਤੋਂ ਲੈ ਕੇ ਕੋਈ ਵੀ ਸੋਇਲਰ ਤੋਂ ਲੈ ਕੇ ਕੋਈ ਵੀ ਤੁਸੀਂ ਵੱਡਾ ਹਾਰਵੈਸਟ ਤੱਕ ਲੈਣਾ ਚਾਹੁੰਦੇ ਹੋ ਉਹ ਲੈ ਸਕਦੇ ਹੋ, ਬਹੁਤ ਹੀ ਘੱਟ ਰੇਟ ਦੇ ਵਿੱਚ। ਤੇ ਇਹਨਾਂ ਦੇ ਕਈ ਇੰਪਲੀਮੈਂਟ ਤਾਂ ਭਾਰਤ ਦੇ ਵਿੱਚ ਸਬਸਿਡੀ ਦੇ ਲਈ ਪਾਸ ਨੇ, ਤੇ ਤੁਸੀਂ ਸਬਸਿਡੀ ਵੀ ਲੈ ਸਕਦੇ ਹੋ ਇਹਨਾਂ ਦੇ ਇੰਪਲੀਮੈਂਟ ਤੇ। ਬਾਕੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।